ਫੇਰ ਲੱਗਦਾ ਉੱਤੇ ਹੀ ਪਏਗਾ। ਫੇਰ ਆਏ ਕਬੂਤਰ ਤਾਂ ਤੁਸੀਂ ਵੇਖ ਹੀ ਲਿਆ ਹੋਣਾ, ਅਤੇ ਮੈਂ ਹੁਣ ਜਾਣ ਕੇ ਸੁਗਾ ਲਾਣਾ ਉਹਨਾਂ ਦੇ ਨਾਲ। ਮੈਂ ਕਹਿੰਦਾ ਕਿ ਸਾਡਾ ਕਬੂਤਰ ਆ, ਅਤੇ ਵੇਖਿਓ ਭਲਾ ਕੀ ਕਰਦੇ ਨੇ, ਕੀ ਰਿਐਕਸ਼ਨ ਹੁੰਦੇ ਨੇ ਉਹਨਾਂ ਦੇ। ਮੰਨਦੇ ਨੇ ਕਿ ਨਹੀਂ ਮੰਨਦੇ, ਵੀਡੀਓ ਵਿੱਚ ਦੇਓ। ਆਸਨ ਵੇਖਿਓ, ਮੈਂ ਜਾਣ ਕੇ ਕਬੂਤਰ ਬੈਠੇ, ਜੇ ਸਾਡਾ ਕਬੂਤਰ ਬਹਿ ਗਿਆ ਤੁਹਾਡੇ ਕੋਠੇ 'ਤੇ, ਮੈਨੂੰ ਫੜ ਦੇ ਮੇਰਾ ਵੇ। ਉਹ ਜੀ ਇਹ ਸਾਡਾ ਕਬੂਤਰ ਉੱਡ ਗਿਆ, ਇੱਥੇ ਅਣਕ ਪੈ ਗਿਆ ਦਾ ਭਾਈ, ਵਿਚਾਰਾ ਸਾਹ ਵੀ ਗਾਣ ਖਲੋਰੇ ਦਾ। ਸਾਡਾ ਕਬੂਤਰ ਨਹੀਂ ਹੈ ਅੱਜ, ਮੈਂ ਵੈਸੇ ਲੱਗੇ ਦਾ ਹਾਂ। ਕਿਹਨਾਂ ਦਾ ਸਾਹਿਬ? ਤੁਹਾਡਾ ਹੈ ਸਾਹਿਬ? ਤੁਹਾਡਾ ਕਿਹਨਾਂ ਦਾ? ਵਾਰਾ ਕਬੂਤਰ, ਕਬੂਤਰ ਵੀ ਬੜਾ ਸੋਹਣਾ। ਲਓ ਜੀ ਮੈਂ ਆਸਨ ਨੂੰ ਆਫਰ ਦਿੱਤੀ ਹੈ ਕਿ ਆਸਨ ਫੜ ਕੇ ਮੈਨੂੰ ਦੇ, ਅਤੇ ਬਾਅਦ 'ਚ ਵੇਚਾਂਗੇ ਅਤੇ ਫਿਰ ਅੱਧੇ 'ਤੇ ਕਾੜ ਲਵਾਂਗੇ। ਪਰ ਮੁੰਡਾ ਮੰਨ ਹੀ ਨਹੀਂ ਰਿਹਾ। ਉਹ ਮੰਨ ਜਾ, ਪਤਾ ਤੂੰ ਕੋਰੀਆ ਜਾਣਾ ਹੁਣ, ਬਾਕੀ ਬਣਾ ਰਿਹਾ। ਮੰਨ ਜਾ ਯਾਰ, ਕੋਈ ਨਹੀਂ ਮੈਂ ਚਿੱਟਾ ਕਰ ਲਾਂਗਾ। ਲਓ ਜੇ ਇਹ ਜਲੂਸ ਅੱਗੇ ਵੀ ਗਿਆ ਸੀ ਆਦਣ ਨੂੰ, ਪਤਾ ਨਹੀਂ ਕਾਹਦਾ ਜਲੂਸ ਆ, ਫਿਰ ਵਾਪਸੀ ਜਾ ਰਿਹਾ ਹੁਣ। ਲਓ ਜੀ ਕਬੂਤਰ ਮੈਂ ਹਵਾਲਾ ਇਹਦਾ, ਅਤੇ ਆਸਨ ਗਿਆ ਹੁਣ ਦਵਾਣ, ਅਤੇ ਦੁਆ ਕਰੋ ਸਾਡੀ ਛਾਤੀ ਜਾ ਕੇ ਦੇ ਬਹਿਏ। ਪਹਿਲਾਂ ਅਸੀਂ ਵੀ ਕਬੂਤਰ ਰੱਖੇ ਹੁੰਦੇ ਰਹੇ ਨੇ ਯਾਰ। ਤੁਹਾਡਾ ਕਬੂਤਰ ਤਾਂ ਨਹੀਂ ਬੈਠਦਾ ਕਿਤੇ, ਯਾਦ ਨਹੀਂ ਪੁੱਛਣੇ ਆ ਤੁਹਾਡਾ? ਉਹ ਕਹਿ ਸਾਡਾ ਪਰੇ ਜਾ ਕੇ ਡਵਾ, ਆਸਨ ਪਈ ਲੱਗਾ ਹੁਣ ਦਵਾਣ। ਐਂਸਰਾ ਨਹੀਂ ਉੱਡਣਾ, ਉੱਤੇ ਜਾ ਕੇ ਡਵਾ ਭਲਾ, ਕੁਛ ਕਰ ਫੜ ਹੈ, ਇਹ ਫੜਗੋਏਗਾ ਤੇ ਫਿਰ ਮਤਲਬ ਹੈ ਕਿ ਤੂੰ ਸ਼ਿਕਾਰੀ ਆ। ਓਇਲ ਉੱਡ ਕੇ ਪਰਲੀ ਸਾਈਡ 'ਤੇ ਪੈ ਗਿਆ ਮੈਨੂੰ ਲੱਗਦਾ, ਉੱਡਿਆ ਤਾਂ ਆ ਮੈਨੂੰ ਲੱਗਦਾ ਪਰਲੀ ਸਾਈਡ 'ਤੇ ਪੈ ਗਿਆ। ਉਹ ਚਿੜੀ ਸੀ, ਮੈਂ ਕਿਹਾ ਰੇ ਕਬੂਤਰ ਉੱਡਿਆ। ਹੈ ਮੇਰੀ ਖਿਆਲ 'ਚ ਉੱਡ ਗਿਆ ਹੁਣ, ਤੇ ਭਰਨ ਚਲ ਗਿਆ ਹੁਣ। ਸਹੀ ਗੱਲ ਚਟਾ ਲਿਆ ਇੱਧਰੋਂ ਆਪਣਾ, ਚੱਲ ਫਿਰ ਆਏ, ਪਤਾ ਨਹੀਂ ਹੁਣ ਵੀਰ ਫੀਸੇ ਦਾ ਆਇਆ ਜਾਂ ਕਿਹਨਾਂ ਦਾ ਆਇਆ। ਉਹ ਉੱਧਰ ਫਿਰ ਆਏ ਮੈਨੂੰ ਲੱਗਦਾ। ਅਸਲਾਮ ਅਲੈਕੁਮ, ਕੈਸੇ ਹਾਂ ਸਾਰੇ? ਉਮੀਦ ਹੈ ਸਾਰੇ ਠੀਕ ਹੋਣਗੇ। ਅੱਜ ਦਾ ਵਲਾਗ ਕਰਨੇ ਆ ਸ਼ੁਰੂ। ਵਲਾਗ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਹੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਦਿਉ, ਅਤੇ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਸਾਰਾ ਕੁਛ ਇੱਕੋ ਟਾਈਮ ਹੀ ਕਰ ਦਿਉ, ਇਕੱਠੇ ਹੀ ਕਰ ਦਿਉ। ਤੁਸੀਂ ਵਲਾਗ ਨੂੰ ਪੂਰਾ ਵੇਖੋ, ਉਮੀਦ ਹੈ ਕਿ ਤੁਹਾਨੂੰ ਬਹੁਤ ਇੰਜੋਏਮੈਂਟ ਕਰਨ ਨੂੰ ਮਿਲੇਗੀ, ਅਤੇ ਮਿਲਣਾ ਫਿਰ ਤੁਹਾਨੂੰ ਵਲਾਗ ਦੇ ਵਿੱਚ। ਚੱਲੇ ਹੋ ਸ਼ਿਕਾਰ ਕਰਨ ਮੁੰਡੇ? ਮੈਂ ਗਏ ਦੇ ਰਣਜਾਲ ਸਾਹਿਬ ਨੇ ਮੈਨੂੰ ਦੱਸਿਆ ਨਹੀਂ, ਪਹਿਲਾਂ ਤੁਸੀਂ ਆਪ ਹੀ ਵੀਡੀਓ ਬਣਾ ਲਓ। ਹਾਂ ਮੇਰੇ ਕੋਲ ਮੋਬਾਈਲ ਵੀ ਇੰਨਾ ਚੰਗਾ, ਪਰ ਤੁਸੀਂ ਆਪ ਹੀ ਵੀਡੀਓ ਬਣਾ ਲਓ, ਤੋ ਮੋਬਾਈਲ ਬਾਹਰ ਨਹੀਂ ਕੱਢਦਾ ਕੋਈ, ਖੋ ਨਾ ਲਏ ਜਾਂ ਉਂਝ ਸ਼ਰਮ ਆਉਂਦੀ ਹੈ। ਦੇਖੋ ਇਹਨਾਂ ਸ਼ਰਮ ਆ ਰਹੀ ਹੁਣ, ਹਾਂ ਜਾਂ ਮੈਂ ਬੋਲਦਾ ਪਿਆ ਸੀ, ਸਹੀ ਗੱਲ ਆ, ਮੈਨੂੰ ਯਾਦ ਆ ਗਿਆ। ਆਹੋ ਚਿੱਟੀ ਚਿੱਟੀ ਤਸਵੀਰ ਆ ਰਹੀ ਹੈ, ਐਨੀ ਕਿ ਕਾਲੀ ਹੈ ਓਏ ਲੈ। ਫਿਰ ਹੁਣ ਸਹੀ ਮੇਰਾ ਮਿੱਠਾ ਖੇਲਦਾ ਪਿਆ ਆ ਛਾਬੀ ਪਾਟੀ ਦੀ ਨਾਲ, ਹੈ ਮੇਰੀ ਚਿੜੀ ਕੀ ਖੇਲਦੀ ਪਈ ਆ? ਇਹ ਗੱਪੀ ਗੱਪੀ ਇਹਦੇ ਨਾ ਖੇਡੀ ਦਾ, ਇਹਦੇ ਨਾ ਖੇਡੀ ਦਾ ਗੱਪੀ ਗੱਪੀ, ਹੈਂ ਕਿਉਂ ਰਿਹਾਨ ਤੇ ਸਾਡਾ ਕਬੀਰ ਖੇਡਦੇ ਪਏ ਨੇ ਗੱਪੀ ਗੱਪੀ, ਅਤੇ ਕਿਹਦੀ ਵਾਰੀ ਆ? ਤੇਰੀ ਵਾਰੀ ਆ, ਤੇ ਗੇਂਦ ਫੜ ਫਿਰ ਜਾ ਕੇ। ਤੂੰ ਕਹਿੰਦਾ ਮੇਰੀ ਵਾਰੀ ਆ, ਤੈਨੂੰ ਪਤਾ ਹੀ ਨਹੀਂ। ਆਹੋ ਮੇਰੀ ਚਿੜੀ ਨੂੰ ਇੰਨਾ ਪਸੀਨਾ ਕਿਉਂ ਆ ਗਿਆ? ਦੌੜਦਾ ਕਿਉਂ ਸੀ? ਉਹ ਗੇਂਦ ਆ ਗਈ ਤੀ, ਲਾਹੜ ਲਾਹੜ ਓਏ, ਸਹੀ ਤਰ੍ਹਾਂ ਲਾ ਦੌੜ ਨਾਲ। ਉਹ ਬੱਚੇ ਵੀ ਖੇਡਦੇ ਪਏ ਨੇ, ਅਤੇ ਉਹ ਵੀ ਖੇਡਦਾ ਪਿਆ, ਤੁਹਾਡਾ ਕਬੀਰ ਵੀ ਖੇਡਦਾ ਪਿਆ, ਇਹ ਲੱਗੇ ਨਹੀਂ। ਉਹ ਗੱਪੀ ਮਾਲਾ ਨਹੀਂ ਆਣਗੇ, ਤੂੰ ਦੌੜ ਲਾਈ ਸੀ ਤੈਨੂੰ,
ਹੈ ਕੀ ਹੋਇਆ ਇਹ ਫੇਰ ਵੀ ਜ਼ੋਰ ਲਾਈ ਸੀ ਉਧਰ ਨੂੰ ਯਾ ਉਧਰ ਕਿਉਂ ਗਏ ਹੈ ਤੂੰ ਓਏ ਕਿਸੇ ਵਾ ਵਾਜੇਗਾ ਐਵੇਂ ਨਹੀਂ ਛੁੱਟੀ ਦਾ ਮਜ਼ਾਕ ਨਾ ਵਾਜੇਗਾ ਫੇਰ ਤੂੰ ਕੀ ਦੀ ਕੁੜੀ ਹੈ ਤੂੰ ਕੀ ਦੀ ਉਹ ਹੱਥ ਨਾ ਲਾਈ ਗੰਦੇ ਗੇਂਦ ਵਾਲੇ ਹੁਣ ਪਿਛਲਾ ਟਾਈਮ ਹੋ ਗਿਆ ਅਤੇ ਕਾਂ ਆਪਣੇ ਘਰ ਨੂੰ ਵਾਪਸੀ ਜਾ ਰਹੇ ਨੇ ਅਤੇ ਹੁਣ ਸਾਡੇ ਵੀ ਜਾਣ ਦਾ ਟਾਈਮ ਹੋ ਗਿਆ ਮੈਂ ਤਾਂ ਅੱਜ ਦਾ ਵਲੋਗ ਤੁਹਾਨੂੰ ਬਹੁਤ ਹੀ ਅੱਛਾ ਵੇਖਣ ਨੂੰ ਮਿਲਿਆ ਤੁਸੀਂ ਬਹੁਤ ਹੀ ਜ਼ਿਆਦਾ ਤੁਸੀਂ ਇੰਜੋਇਮੈਂਟ ਕੀਤੀ ਹੈ ਅਤੇ ਜੇ ਇੰਜੋਇਮੈਂਟ ਕੀਤੀ ਹੈ ਮਜ਼ਾ ਆਇਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਮਿਲਣੇ ਫਿਰ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ ਕੱਲ੍ਹ ਦੇ ਵਲੋਗ ਦੇ ਵਿੱਚ ਕੱਲ੍ਹ ਦਾ ਵਲੋਗ ਵੀ ਮੀਟ ਹੈ ਕਿ ਹੁਣ ਅੱਛੇ ਤੋਂ ਅੱਛੇ ਤੁਹਾਨੂੰ ਵਲੋਗ ਵੇਖਣ ਨੂੰ ਮਿਲਣਗੇ ਅਤੇ ਮਿਲਣੇ ਫਿਰ ਵਲੋਗ ਦੇ ਵਿੱਚ ਕੱਲ੍ਹ ਦੇ ਲੋ ਜੀ ਤਾਸ਼ੀ ਅਤੇ ਨਬੀਲ ਆਹ ਸਾਹਮਣੇ ਲਿਖਿਆ ਨਾ ਉਹਨਾਂ ਨੇ ਉਹਦੇ ਬਾਰੇ ਕਹਿ ਰਹੇ ਨੇ ਅਤੇ ਹੁਣ ਨਬੀਲ ਆਪਣੇ ਲਫਜ਼ਾਂ 'ਚ ਦੱਸੇਗਾ ਕਿ ਆਹ ਕਿਵੇਂ ਬਣਾਏ ਦਾ ਕਿਵੇਂ ਲਿਖੇ ਦਾ ਮੇਲ ਪਾਈ ਦੱਸਿਆ ਉਹ ਗੱਲ ਪਰ ਤਾਸ਼ੀ ਤੂੰ ਦੱਸ ਯਾਰ ਥੋੜ੍ਹਾ ਪਿੱਛੇ ਵਾਲਾ ਨੇ ਮੈਨੂੰ ਆ ਕੇ ਪਤਾ ਤਾਂ ਚੱਲੇ ਗੱਲ ਐਂ ਜਿਹਾ ਉਹਨਾਂ ਨੇ ਕਿ ਛਾਪਾ ਛਾਪਾ ਕਾਹਦਾ ਛਾਪਾ ਜਿਹਨੇ ਕੁੰਨੀ ਵਾਲਾ ਸਕੂਲ ਜਾਂਦਾ ਰਿਹਾ ਪਤਾ ਨੇ ਸਕੂਲ ਤੇ ਜਾਂਦਾ ਪਰ ਛਾਪਾ ਛਾਪਾ ਬਣ ਜਾਂਦੇ ਨੇ ਛਾਪਾ ਦੇ ਪੁਲਿਸ ਵਾਲੇ ਮਾਰ ਦੇਣੇ ਕਿਉਂ ਜ਼ਿਕਰੀਆ ਉਹ ਵੀਡੀਓ ਮੈਂ ਗੱਲ ਹਾਂ ਜ਼ਿਕਰੀਆ ਛਾਪਾ ਛਾਪਾ ਦੇ ਭਾਈ ਪੁਲਿਸ ਵਾਲੇ ਮਾਰ ਦੇਣੇ ਚੋਰਾਂ ਤੇ ਸਹੀ ਕਹਿ ਰਿਹਾ ਵੀਰੂ ਭਾਵੀ ਆ ਗਿਆ ਵੀਰੂ ਭਾਵੀ ਸਾਡੇ ਕੋਲ ਭਾਈ ਆ ਗਿਆ ਹੁਣ ਹੁਣ ਤੂੰ ਆਪਣੇ ਆਪ ਦੱਸ ਜ਼ਿਕਰ ਇਹਨੇ ਸਹੀ ਦੱਸਿਆ ਹੁਣ ਤੂੰ ਛਾਪੇ ਦੇ ਪਰ ਦੱਸ ਲਓ ਜੀ ਹਮਦ ਵੀ ਆ ਗਿਆ ਹੋਰ ਨਹੀਂ ਹੁਣ ਗੱਲ ਕਰ ਹੁਣ ਛਾਪੇ ਲੁਕਿਆ ਕਿਨੂੰ ਨਵੀਲ ਹੋਵੇ ਬਾਬਾ ਜੀ ਅੱਜ ਬੰਦੇ ਕਬੂਤਰ ਬਾਜ ਹੈ ਕਹਿੰਦਾ ਜਿਹੜਾ ਮਰਜ਼ੀ ਬੰਦਾ ਮੇਰਾ ਬਾਜ਼ੀ ਆ ਖਲਾੜੇ ਬਾਜ਼ੀ ਜਮਾ ਕਰਾ ਕੇ ਕੌਣ ਬੜੀ ਮੰਗ ਵਧ ਜਾਣੀ ਆ ਫਿਰ ਲੋਕੀ ਪਿੰਡਾਂ ਚ ਆਣ ਘਰ ਆਣ ਕੇ ਤੰਗ ਕਰਨਗੇ ਹੁਣ ਤੇ ਮਠਿਆਈ ਬਣਦੀਆਂ ਨੇ ਯਾਰ ਪਿੰਡ ਪਤਾ ਹੀ ਨਹੀਂ ਪਿੰਡਾਂ ਦੀ ਖੂਬਸੂਰਤੀ ਹੈ ਅਤੇ ਸ਼ਹਿਰੀ ਲੋਕ ਖੂਬਸੂਰਤੀ ਨੂੰ ਮਾਹੌਲ ਨੂੰ ਉਮੀਦ ਹੈ ਬਹੁਤ ਹੀ ਜ਼ਿਆਦਾ ਮਿਸ ਕਰਦੇ ਨੇ ਪਸੰਦ ਕਰਦੇ ਨੇ ਅੱਜ ਕੱਲ੍ਹ ਗੁੰਮ ਜਹਾਜ਼ ਬੜੇ ਆ ਰਹੇ ਨੇ ਇਹ ਦੇਖੋ ਮੈਂ ਗੁੰਮ ਜਹਾਜ਼ ਹੀ ਲੰਘਿਆ ਜਾਂ ਬੱਦਲ ਹੈ ਇਹ ਮੇਰੇ ਖਿਆਲ 'ਚ ਬੱਦਲ ਹੈ ਨਹੀਂ ਤਾਂ ਸਿਆਲਕੋਟ ਵੀ ਮੈਂ ਵੇਖਿਆ ਅਤੇ ਇੱਕ ਦਿਨ ਪਿੰਡ ਵੀ ਉਹ ਗੁੰਮ ਜਹਾਜ਼ ਲੰਘੇ ਦਾ ਸੀ ਦੇਖਿਆ ਵੀ ਉਸ ਤਰ੍ਹਾਂ ਦਾ ਲੰਮਾ ਤਾਂ ਲੰਮਾ ਹੀ ਇਹ ਤਾਂ ਮੈਂ ਬਦਲਾਂ ਜੇ ਪਰ ਗੁੰਮ ਜਹਾਜ਼ ਵੀ ਅੱਜ ਕੱਲ੍ਹ ਬੜੇ ਆ ਰਹੇ ਨੇ